वाहिगुरू जी का खालसा, वाहिगुरू जी की फतेह। दोस्तों, बहुत बहुत स्वागत करते हैं जी अपने चैनल के उपर। अज आप वीडियो लैके आए हैं जी बलां वाली जी सैमी पटियाला शाही। तो अज ये जी अब थोड़ा सिखावे पग। तो सब तो पहला जी थो बेस बारे थोड़ा जहा दसदा मैं, केसकी वाला बेस बनया जिहड़ा कि साइड तो जिवें तुसीं पहला वीडियो जो देखिया साइड ते कपड़ा रख के केसकी लपेटी आ। तुसीं साइड ते जूड़ा भी कर सकते हो, अगर जूड़ा सिर के छोटे ने सिर दे बिल्कुल सेंटर च करके साइड ते ये फ्लावर दे लई ते शेप जिहड़ी आ सैट आ जी उहदे लई। सो अज जिहड़ा तरीका थोड़ा जिहा इस तरीके का होने वाला कि इहदे विच आपां सूई नाल कोई जिहड़े आपां बल पाउने उह नहीं पावांगे, बस पौनी की एडजस्टमेंट ना थोनू ज़्यादा तो ज़्यादा जोड़े बल ने वो पाने सिखावे। सो बने रहो वीडियो ध्यान ना देखियो, तो जो जो गल्लां नाल नाल दसूंगा ध्यान ना सुनो। सो देखो जिवें आप पौनी करते हों, दो लड़ कट्ठे करते हैं, उ दो लड़ जोड़े आप कट्ठे किए अख वाली साइड रख लैने, जोड़ा अपना पहला थले वाला लड़ होंगे उन्होंने खिंचना, उन्होंने दो तीन बार कट्ठा करना, निके निके पेच बनाने वो, फिर बिचों पौनी एक लड़ क्ढना उन्होंने कट्ठा करके बरीक बरीक कर लेना, तो उपर वाला इस तरीके बल बन जाएंगे। अगला लड़ जिवें पौनी के पहले दो पल्ले ने उपरले चक के उन्होंने दो तीन बार कट्ठा करना, फिर जोड़ा सेंटर के एक पला वह कड़ लिया, तो थले वाला पला जो करके सैट करके ला लिया, फिर अगों जब आप बधना मतलब सेंटर तो लड़ ला के जब कन्न वालू जाना गर्दन वालू, तो फिर थले वाले लड़ को खिंचना, खिंच के उन्होंने छोटे छोटे पार्ट के निके निके पेच वे बनाने, उन्होंने कट्ठे करना, फिर एक सेंटर चो कहने तो भाव जे तुसीं दो लड़ा दे ज़्यादा लड़ बना रहे हो बल तो वह दो नूं रखना, अगर होर ज़्यादा बधाने तो पौनी के बिचों एक लड़ कढ लेना। सो जिहड़े जिहड़े लड़ तुसीं निक्के निक्के कट्ठे किए ने बस उन्होंने सीधे सीधे बिल्कुल रखना। तो ये जिहड़ी फ्री स्टाइल पग होगी, तो ये आपां नूं जिद्दां आपां सूई जां पिन ना फेर के ज़्यादा बल बनाउने आ उह बधाउण दी लोड़ नहीं हैगी। जिहड़ी आपां मैक्सीमम पेचां वाली पग बांधदे हुंदे आ उहदा थोड़ा जिहा इह मतलब मिक्सअप वर्जन कह सकते हैं, बस उहदे विच की हुंदा इस तरीके नाल आपां ज़्यादा बल कढ के उन्होंने कल्ले कल्ले नूं बरीक बाज ना साफ कर लैना, इन्हों आप की है बस जोड़े बरीक बरीक लड़ कट्ठे हुए हैं उन्होंने नेड़े कर करके संघने जोड़े बल पा देने। सो मैनू लगता नहीं गा कि ए वाले तरीके तो बाद भी कोई वीरक होगा कि पग दे विच बल नहीं पैंदे, क्यों देखो आप ट्राई करते होंगे बेसिक जिमें अपना नहीं हाथ टिकया हों जो जो वीर जिदा सूँ दसद कि पौनी के एक पल्ले तो बल पा लेंगे जिन्ने क पै जाते हैं तो उन्होंने मतलब सर जाता काफ़ी। तो हुण इहदे विच देखो आपां पौनी दे जिवें उपरले पल्ले दे बल पा ले ते इक लड़ विच्चों कढ लिया उहदे बल बना ले बरीक बरीक ते थले वाले लड़ दे। सो अपने को तीन लड़ हो जाणगे ते इहनां नूं जदों बरीक बरीक कट्ठे करांगे सो अपने को ट्रिपल हो जाणे आ ते बलां दी क्वांटिटी वध जाणी आ। सो एक इहदे विच तुहानूं मैं होर सौखी चीज़ दसदा आ, कई बार जे तुसीं इह मेरा तुसीं देखोगे इह जिहड़ा अपना सज्जा पासा उह मैं ज़्यादा खोलिया नहीं, जिवें बाकी वीडियो च मैं कहना हुंदा वी घट्टो घट्ट दो तीन लड़ थोड़े अख तक खोले हुण, इह मैं कदों नहीं खोलिया हैगा यदा थोनों मैं कारण दसदा। जे जे हम वीर बिगनर ने स्टाइल पहली बार बनने अगर वो लड़न उमें पूरा थला खोलन तो उपरले पल्ले के बल पै जाएंगे, बिचों वाला जोड़ा क्डोंगे वह नहीं उन्होंने तो निकल होना क्योंकि अपना लड़ थले तक खोलेगा, जे बिचों वाला लड़ क्ड लिया फिर जो उन्होंने सेंटर से टिकावे वो बलों ने टिकना नहीं है ढिले हो जाना जो स्लिप हो जाना, बहुत वीर प्रॉब्लम आदि ना कि जो बल पा भी लेंदे बट सेंटर से स्लिप हो जाते हैं ढिले बल निकल ही जाते हैं, वह कारण यह होंगे कि कपड़े नूं जिहड़ी टाइटनेस नहीं मिलती, जो आप अख तक थले तक खोल लैंदे आ फिर वो बल खड़ाने औखे हो जाते, हालांकि खड़ भी जाते हैं जे सही तरीके लड़ लवेंगे बट की आ कि हाथ ना अटकिया होने करके वो अपन बार बार प्रॉब्लम फेस होंदी रहिंदी आ, तां करके मैं वो लड़ ज़्यादा नहीं खोले। तुसीं भी ये ट्राई करके देखियो सिर्फ जो ज़्यादा बल पाने, जे अगर तुसीं पहलां इह तरीके नाल नहीं बांधदे तो जो तुम ज़्यादा बल पाने उदों ये तरीका अपना, अदरवाइज तुम जो पहला हाथ टेकिया अकॉर्डिंग जोड़े बल पाने। सो क्यों आप नवा तरीका दस के थोड़े पहले वाले तो भी हाथ नहीं हिला, क्यों हर एक देखो बनने का समझने का प्रैक्टिस का हर एक चीज़ का बे अलग अलग हों। सो कई बार आप कोई नवी चीज़ सीखते हैं सो पुरानी तो एकदम आप जो हाथ चेंज करते औखा भी लगता शेप भी बदलती है, सो ये करके थोड़ा मैं गल्लां क्लीयर कीतियां ने। तो दूसरी गल जी मैं बेस वाली कही सी साइड ते जूड़ा साइड ते कपड़ा जा केसकी नूं डबल करके साइड ते हुण उह बन्निया सी उहदे नाल देखो पग दी शेप पूरी खड़ी आ ना तां बैठी आ ना शेप खराब हुई आ, ते जिद्दां मैं वीडियो दे स्टार्टिंग च कहा कि सैमी जी होऊगी इहनूं तुसीं सैमी पटियाला शाही बलां वाली कह लो,
ਫਰੀ ਸਟਾਈਲ ਕਹਿ ਲਓ, ਸੰਘਣੇ ਬਣਾ ਵਾਲੀ। ਸੋ ਹਰ ਇੱਕ ਆਪਦੇ ਹਿਸਾਬ ਨਾਲ ਜਿਹੜੇ ਨਾਮ ਦੇਈ ਜਾਂਦਾ, ਬਟ ਸ਼ੇਪ ਇਹਦੀ ਸੈਮੀ ਆ, ਕਿ ਉਹ ਜ਼ਿਆਦਾ ਨਾ ਤਾਂ ਇੱਧਰੋਂ ਥੱਲੇ ਲੜ ਲਿਆਉਂਦੇ ਨੇ ਅਤੇ ਦੂਆ ਪਾਸਾ ਵਾਲਾਂ ਵਾਲਾ ਜ਼ਿਆਦਾ ਉੱਪਰ ਤੱਕ ਘੁਮਾਇਆ ਨਹੀਂ ਹੈਗਾ। ਥੋੜ੍ਹੀ ਖੜਵੀਂ ਅਤੇ ਬਰਾਬਰ ਹੀ ਸ਼ੇਪ ਰੱਖੀ ਆ, ਅਤੇ ਪੱਗ ਦੀ ਜਿਹੜੀ ਨੋਕ ਆ ਸੈਂਟਰ ਵਾਲਾ ਪਾਰਟ ਹੈ ਨਾ, ਅਲੱਗ ਅਲੱਗ ਨਾਮ ਬੁਲਾਉਂਦੇ ਆ। ਸੋ ਉਹ ਵਾਲਾ ਜਿਹੜਾ ਸੈਂਟਰ ਵਾਲਾ ਆਪਣੀ ਜਗ੍ਹਾ ਪੱਗ ਦੀ, ਉਹ ਵੀ ਜ਼ਿਆਦਾ ਬਰੀਕ ਨਹੀਂ ਕੀਤੀ ਹੈਗੀ। ਸੋ ਇੱਕ ਗੱਲ ਹੋਰ, ਇਹ ਵਾਲਾ ਜਿਹੜਾ ਲੜਾ ਲਾਸਟ ਲੜ ਤੋਂ ਪਹਿਲਾਂ ਵਾਲਾ ਲੜ, ਇਹਦੇ ਵਿੱਚ ਵੀ ਆਪਾਂ ਇਹ ਸਾਈਡ ਉੱਪਰ ਵਾਲ ਰੱਖਾਂਗੇ, ਕਿਉਂ ਮਤਲਬ ਵੀ ਓਵਰਆਲ ਸਾਰੀ ਪੱਗ ਦੇ ਵਿੱਚ ਵਾਲ ਆਉਣਗੇ, ਅਤੇ ਇਹ ਵਾਲਾ ਲੜ ਇਹ ਵੀ ਆਪਾਂ ਉੱਤੋਂ ਸਾਫ਼ ਨਹੀਂ ਕਰਾਂਗੇ। ਇਹਦੇ ਵਿੱਚ ਜਿੱਦਾਂ ਵਾਲ ਹੋਣਗੇ, ਜਿਵੇਂ ਆਪਾਂ ਸਾਈਡ 'ਤੇ ਵਾਲ ਪਾਏ ਨੇ, ਉਵੇਂ ਬਰੀਕ ਬਰੀਕ ਕਰਕੇ ਵਾਲ ਪਾ ਕੇ ਇਹਨੂੰ ਆਪਾਂ ਲੜ ਨੂੰ ਲਾਵਾਂਗੇ। ਇਹਨੂੰ ਤੁਸੀਂ ਪੰਜ ਲੜਾਂ ਵਾਲੀ ਪੱਗ 'ਚ ਵੀ ਬੰਨੋਗੇ ਤਾਂ ਵੀ ਸ਼ੇਪ ਤੁਹਾਡੀ ਇੱਦਾਂ ਦੀ, ਅਤੇ ਇੰਨੇ ਜ਼ਿਆਦਾ ਹੀ ਵਾਲ ਬਣਨਗੇ, ਛੇਆਂ ਵਾਲੀ ਤੁਹਾਡੇ ਸਾਹਮਣੇ ਹੀ ਆ। ਸੋ ਕਈ ਵੀਰ ਐਂ ਵੀ ਕਹਿੰਦੇ ਕਿ ਛੋਟੀ ਪੱਗ 'ਚ ਵਾਲ ਘੱਟ ਪੈਂਦੇ, ਵੱਡੀ 'ਚ ਪੈ ਜਾਂਦੇ ਆ। ਸੋ ਇਹ ਤਰੀਕੇ ਦੇ ਨਾਲ ਜਿੰਨੇ ਤੁਸੀਂ ਚਾਹੋ ਉਨੇ ਜਿਹੜੇ ਆ ਵਾਲ ਪਾ ਸਕਦੇ ਹੋ। ਸੋ ਇਹ ਸਾਈਡ ਇੱਕ ਸਿੰਗਲ ਲੜ ਦੇ ਵਿੱਚ ਸੀਗੇ ਵਾਲ, ਤਾਂ ਕਰਕੇ ਆਪਾਂ ਇਹਦੇ ਉੱਤੇ ਪੱਗ ਪਿੰਨ ਫੇਰ ਕੇ ਥੋੜ੍ਹੇ ਥੋੜ੍ਹੇ ਬਰੀਕ ਕੀਤੇ ਆ। ਬਾਕੀ ਜਿਹੜੇ ਆਪਣੇ ਦੂਸਰੇ ਲੜ ਨੇ, ਜਿਹੜੇ ਆਪਾਂ ਲੜਾਂ ਦੇ ਵਿੱਚੋਂ ਵਾਲ ਕੱਢ ਕੇ ਬਣਾਏ ਨੇ, ਉਹ ਇੱਦਾਂ ਹੀ ਰੱਖੇ ਆ। ਅਤੇ ਇੱਕ ਗੱਲ ਹੋਰ, ਜਦੋਂ ਵੀ ਤੁਸੀਂ ਵਾਲ ਪਾਉਂਦੇ ਹੋ, ਏਰੀਆ ਜ਼ਿਆਦਾ ਨਾ ਵਧਾਇਆ ਕਰੋ। ਜਿਵੇਂ ਮੰਨ ਲਓ ਇੱਕ ਅੱਧਾ ਇੰਚ ਤੋਂ ਲੈ ਕੇ ਇੱਕ ਇੰਚ ਤੇ ਤੱਕ ਆਪਾਂ ਪੇਚਾਂ ਵਾਲੀ ਜਿੱਦਾਂ ਪੱਗ ਬੰਨਦੇ ਹਾਂ, ਉਹਦਾ ਗੈਪ ਰੱਖਦੇ ਹਾਂ। ਜਦੋਂ ਆਪਾਂ ਵਾਲ ਪਾਉਣ ਲੱਗ ਜਾਂਦੇ ਹਾਂ, ਕਈ ਵਾਰ ਕੀ ਹੁੰਦਾ ਇੱਕ ਲੜ ਦੇ ਵਿੱਚ ਆਪਣੇ ਕੋਲ ਜ਼ਿਆਦਾ ਵਾਲ ਬਣ ਜਾਂਦੇ ਹਾਂ, ਆਪਾਂ ਜ਼ਿਆਦਾ ਏਰੀਆ ਕਵਰ ਕਰ ਲੈਂਦੇ ਹਾਂ, ਦੂਸਰੇ ਪੇਚ ਘੱਟ ਪੈਂਦੇ ਨੇ ਅਤੇ ਉਹ ਆਪਾਂ ਨੇੜੇ ਕਰਕੇ ਲਾ ਦਿੰਦੇ ਹਾਂ। ਉਹਦੇ ਨਾਲ ਹੁੰਦਾ ਕੀ ਆ, ਵਾਲਾਂ ਵਾਲੀ ਚੀਜ਼ ਆਪਣਾ ਕੰਸੈਪਟ ਕਲੀਅਰ ਹੋ ਜਾਂਦਾ, ਵਾਲ ਪੈ ਜਾਂਦੇ ਆ, ਬਟ ਪੱਗ ਦੀ ਸ਼ੇਪ ਜਿਹੜੀ ਆਪਾਂ ਡੇਲੀ ਬੰਨਦੇ ਉਹ ਨਹੀਂ ਰਹਿੰਦੀ, ਫਿਰ ਕਿਤੇ ਨਾ ਕਿਤੇ ਆਪਾਂ ਨੂੰ ਉੱਪਰ ਹੀ ਲੱਗਦੀ ਆ, ਜਾਂ ਕਹਿੰਦੇ ਹਾਂ ਵੀ ਸੈੱਟ ਨਹੀਂ ਆਈ, ਜਾਂ ਆਪਾਂ ਕਹਿ ਦਿੰਦੇ ਹਾਂ ਵੀ ਸਾਡਾ ਪੱਗ ਤੋਂ ਹੱਥ ਹਿੱਲ ਗਿਆ। ਸੋ ਜਿੰਨੀ ਤੁਸੀਂ ਪੇਚਾਂ ਵਾਲੀ ਪੱਗ ਦੇ ਵਿੱਚ ਗੈਪ ਰੱਖਦੇ ਹੋ ਪੇਚਾਂ ਦਾ, ਉਨੀ ਉਨੀ ਜਗ੍ਹਾ ਜੀ ਵਾਲ ਪਾਉਂਗੇ ਤਾਂ ਤੁਹਾਡੀ ਜਿਹੜੀ ਸ਼ੇਪ ਆ ਪੱਗ ਦੀ ਸੇਮ ਰਹੂਗੀ। ਬਹੁਤ ਵੀਰ ਕਹਿੰਦੇ ਕਿ ਪਟਿਆਲਾ ਸ਼ਾਹੀ ਪੇਚਾਂ ਵਾਲੀ ਬੰਨਦੇ ਆ, ਉਹਦਾ ਸ਼ੇਪ ਹੋਰ ਆ ਅਤੇ ਵਾਲਾਂ ਵਾਲੀ ਦੀ ਹੋਰ ਆਉਂਦੀ ਆ। ਸੋ ਸਭ ਤੋਂ ਜੇ ਸਟਾਰਟਿੰਗ ਦੀ ਗੱਲ ਕਰਾਂ, ਬੇਸ ਸੇਮ ਰੱਖੋ, ਫਿਰ ਗੈਪ ਪੇਚਾਂ ਦਾ ਜਿੱਥੇ ਲੜ ਲਾਉਣੇ ਉੱਥੇ ਰੱਖੋ, ਠੀਕ ਹੈ ਜੀ। ਅਤੇ ਪੱਗ ਨੂੰ ਪਾਣੀ ਜਿੰਨਾ ਲਾਉਣਾ, ਇਹ ਕੋਈ ਦੇਖੋ ਮਿੱਥ ਨੇ, ਕੋਈ ਕਹਿੰਦਾ ਸੁੱਕੀ 'ਚ ਵਲ ਵਲ ਪੈਂਦਾ ਗਿੱਲੀ 'ਚ, ਜਿੰਨਾ ਆਪਣਾ ਹੱਥ ਟਿਕਿਆ, ਜਿੰਨੀ ਆਪਾਂ ਨੂੰ ਸਕਿੱਲ ਹੈਗੀ ਆ, ਉਨੇ ਆਪਾਂ ਜ਼ਿਆਦਾ ਵਲ ਪਾ ਸਕਦੇ ਹਾਂ, ਚਾਹੇ ਪੱਗ ਗੱਚ ਕੀਤੀ ਹੋਵੇ ਚਾਹੇ ਬਿਲਕੁਲ ਸੁੱਕੀ ਹੋਵੇ। ਹਾਂ, ਸੁੱਕੀ ਗਿੱਲੀ 'ਚ ਇਹ ਫਰਕ ਆ ਕਿ ਸੁੱਕੀ ਪੱਗ ਫਲਾਵਟ 'ਚ ਫੁੱਲ ਜੂਗੀ, ਸ਼ੇਪ ਵੱਡੀ ਅਤੇ ਭਾਰੀ, ਅਤੇ ਥੋੜ੍ਹੀ ਜਿਹੀ ਫਰੀ ਸਟਾਈਲ 'ਚ ਜਿੱਦਾਂ ਆਪਾਂ ਰਫ ਸ਼ੇਪ ਚਾਹੁੰਦੇ ਹਾਂ, ਜਾਂ ਮੜਾਸਾ ਜਿਹਾ ਮਾਰ ਕੇ ਹੈ ਨਾ ਗੋਲ ਜੀ ਬਣ ਜਾਂਦੀ ਆ, ਅਤੇ ਪਾਣੀ ਲੱਗ ਕੇ ਪੱਗ ਬਹਿ ਜਾਂਦੀ ਆ, ਬਿਲਕੁਲ ਨਾਲ ਲੱਗ ਜਾਂਦੀ ਆ, ਅਤੇ ਛੋਟੀ ਹੋ ਜਾਂਦੀ ਆ। ਅਤੇ ਹੁਣ ਜਿਹੜਾ ਲਾਸਟ ਲੜਾ, ਇਹਦੇ ਵਿੱਚ ਵੀ ਆਪਾਂ ਉਸੇ ਤਰੀਕੇ ਨਾਲ, ਇਹਦੇ ਵਿੱਚ ਆਪਾਂ ਵਾਲ ਪਾਵਾਂਗੇ, ਇਹਨੂੰ ਆਪਾਂ ਸਾਫ਼ ਨਹੀਂ ਲਾਉਣਾ, ਹਾਲਾਂਕਿ ਸਾਫ਼ ਲੱਗ ਸਕਦਾ, ਬਟ ਜਿੱਦਾਂ ਕਿ ਇਹਦੇ ਉੱਪਰ ਵਾਲੇ ਲੜ 'ਚ ਵੀ ਆਪਾਂ ਉੱਪਰ ਵਾਲ ਦਿਖਾਏ ਨੇ, ਅਤੇ ਨੋਕ ਤੋਂ ਵੀ ਵਾਲ ਰੱਖੇ ਨੇ, ਅਤੇ ਇਹਦੇ ਵਿੱਚ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਵਾਲ ਪਾਵਾਂਗੇ। ਇਹ ਪੱਗ ਦੀ ਲੈਂਥ 7.5 ਮੀਟਰ ਆ, ਕੱਪੜਾ ਫੁੱਲ ਵੈਲ ਦਾ ਜੀ, ਪੱਗ ਨੂੰ ਪਾਣੀ ਨਾ ਮਾਤਰ ਲੱਗਿਆ ਹੋਇਆ, ਬਹੁਤ ਥੋੜ੍ਹਾ, ਕਿਉਂ ਫੁੱਲ ਵੈਲ ਕੀ ਆ, ਜਿੱਦਾਂ ਪਹਿਲਾਂ ਦੱਸ ਕੇ ਹਟਿਆ ਵੀ ਪਾਣੀ ਦਾ ਪੱਗ ਛੋਟੀ ਬਣ ਜਾਂਦੀ ਹੈ, ਅਤੇ ਫੁੱਲ ਵੈਲ ਕੱਪੜਾ ਰੂਬੀਆ ਨੂੰ ਪਹਿਲਾਂ ਹੀ ਹਲਕਾ ਹੁੰਦਾ। ਸੋ ਤੁਸੀਂ ਜਿਹੜੀ ਵੀ ਕਲੋਥ ਟਾਈਪ ਪੱਗ ਦੀ ਬੰਨਦੇ ਹੋ, ਰੂਬੀਆ ਚਾਹੇ ਫੁੱਲ ਵੈਲ, ਬੰਨਣ ਦਾ ਤਰੀਕਾ ਸੇਮ ਰਹੂਗਾ। ਕਾਫੀ ਵੀਰ ਮੈਸੇਜ ਵੀ ਕਰਦੇ ਹੁੰਦੇ ਕਿ ਰੂਬੀਆ 'ਚ ਵੀਡੀਓ ਪਾਓ, ਫੁੱਲ ਵੈਲ 'ਚ ਪਾਓ। ਸੋ ਦੇਖੋ, ਬੰਨਣ ਦਾ ਤਰੀਕਾ ਸੇਮ ਆ ਜੀ, ਚਾਹੇ ਤੁਸੀਂ ਰੂਬੀਆ ਬੰਨਦੇ ਹੋ, ਫੁੱਲ ਵੈਲ ਬੰਨਦੇ ਹੋ। ਸੋ ਇਹਦੇ ਵਿੱਚ ਮੈਂ ਤੁਹਾਨੂੰ ਲੜ ਧਿਆਨ ਨਾਲ ਦੇਖਿਓ, ਜਿੱਦਾਂ ਜਿੱਦਾਂ ਲਾਊਂਗਾ। ਸੋ ਹਰ ਇੱਕ ਤਰ੍ਹਾਂ ਦੇ ਤੁਸੀਂ ਲੜ ਇਹਦੇ ਵਿੱਚ ਲਾ ਸਕਦੇ ਹੋ। ਇੱਕ ਤਾਂ ਲੜ ਆ ਜਿੱਦਾਂ ਸੈਂਟਰ 'ਚੋਂ ਲਿਆ ਕੇ ਉਹਦੀ ਜਿਹੜੀ ਚੜਾਈ ਆ ਉਹ ਥੋੜ੍ਹੀ ਜਿਹੀ ਘਟਾ ਦੇਣੀ ਆ, ਇੱਦਾਂ ਇਕੱਠਾ ਕਰਕੇ ਥੋੜ੍ਹਾ ਜਿਹਾ ਲੜ ਲੱਗ ਜਾਂਦਾ। ਇੱਕ ਤਾਂ ਇਹਦਾ ਇਹ ਤਰੀਕਾ ਹੋ ਗਿਆ, ਇਹ ਤਰੀਕਾ ਤੁਸੀਂ ਇਹਦਾ ਲਾ ਸਕਦੇ ਹੋ। ਅਤੇ ਇਹਦੇ ਤੋਂ ਬਿਨਾਂ ਇੱਕ ਹੋਰ ਤਰੀਕਾ ਇਹਦਾ, ਸੋ ਮੈਂ ਕੋਸ਼ਿਸ਼ ਕੀਤੀ ਆ ਕਿ ਫੇਸ ਦੇ ਅਕੋਰਡਿੰਗ ਜਿਹੜਾ ਤੁਹਾਨੂੰ ਜਚੇ, ਜ਼ਿਆਦਾ ਸੂਟ ਕਰੇ, ਉਹ ਵਾਲਾ ਤਰੀਕਾ ਮੈਂ ਲਾਉਣ ਦੀ ਟਰਾਈ ਕੀਤੀ ਸੀ। ਅਤੇ ਇਹਦੇ ਤੋਂ ਬਿਨਾਂ ਆਹ ਦੂਸਰਾ ਤਰੀਕਾ ਜਿਹੜਾ ਦੱਸਣ ਲੱਗਿਆ, ਜਿਵੇਂ ਆਪਾਂ ਲੜ ਲਿਆਂਦਾ ਬਿਲਕੁਲ ਉਵੇਂ ਹੀ ਸਿੱਧਾ ਹੀ ਲਾਤਾ, ਮਤਲਬ ਪੂਰਾ ਚੌੜਾ ਨਹੀਂ, ਚੜਾਈ ਥੋੜ੍ਹੀ ਜਿਹੀ ਘਟੀ ਆ, ਬਟ ਉਹ ਜਿਹੜਾ ਆਪਾਂ ਇੱਥੋਂ ਲੜ ਮੋੜੇ ਸੀ ਨੇ, ਉੱਥੇ ਡੁੰਗ ਜਿਹਾ ਪਾ ਕੇ ਮੋੜਿਆ ਸੀ, ਉਹ ਨਹੀਂ, ਬਿਲਕੁਲ ਸੇਮ ਸਿੱਧਾ, ਠੀਕ ਹੈ ਜੀ, ਇਹ ਵੀ ਸਹੀ ਲੱਗਦਾ। ਇੱਕ ਹੋਰ ਤਰੀਕਾ ਉਹ 'ਚ ਕੀ ਆ ਕਿ
ਜਿਵੇਂ ਆਪਣਾ ਲੜ ਹੈਗਾ ਜਿੰਨੇ ਕੁ ਵਲਨੇ ਉਵੇਂ ਬਿਨਾਂ ਸਾਫ਼ ਕੀਤੇ, ਬਸ ਜਿੱਥੇ ਕੁ ਆਪਾਂ ਨੂੰ ਸਹੀ ਲੱਗਿਆ ਆਪਣੀ ਨੱਕ ਦੀ ਸੇਧ ਨੂੰ ਆਪਣੀ ਵੀ ਸ਼ੇਪ ਰੱਖ ਕੇ ਆਪਾਂ ਲੜ ਘੁਮਾਤਾ। ਇਹ ਮਤਲਬ ਫ੍ਰੀ ਸਟਾਈਲ ਆ ਅਤੇ ਕੋਈ ਜ਼ਿਆਦਾ ਇਹਦੇ ਮਤਲਬ ਮਿਹਨਤ ਅਤੇ ਕੁਛ ਜ਼ਿਆਦਾ ਉਹ ਨਹੀਂ ਕੀਤਾ। ਸੋ ਇਹ ਦੋ ਤਿੰਨ ਤਰੀਕੇ ਆ ਤੁਸੀਂ ਇਹਨਾਂ ਨਾਲ ਜਿਹੜਾ ਕਿ ਆਪਣਾ ਲੜ ਲਾ ਸਕਦੇ ਹੋ। ਸੋ ਮੈਂ ਸਾਰੇ ਤਰੀਕੇ ਜਿੰਨੇ ਕੁ ਸੀਗੇ ਸ਼ੇਪ ਦੇ ਅਕੋਰਡਿੰਗ, ਫੇਸ ਦੇ, ਪੱਗ ਦੇ ਅਕੋਰਡਿੰਗ ਦੱਸਤੇ। ਜਿਹੜਾ ਤੁਹਾਨੂੰ ਤੁਹਾਡੇ ਫੇਸ ਦੇ ਹਿਸਾਬ ਨਾਲ ਜ਼ਿਆਦਾ ਸੂਟ ਕਰਿਆ ਤੁਸੀਂ ਉਹ ਤਰੀਕੇ 'ਚ ਲਾਸਟ ਲੜ ਆਪਣਾ ਲਾ ਸਕਦੇ ਹੋ। ਪੱਗ ਪਿੰਨ ਲਾ ਕੇ ਵੀ ਮੋੜ ਸਕਦੇ ਹੋ, ਅਗਰ ਅਵੋਇਡ ਕਰੋਗੇ ਤਾਂ ਮੇਰੇ ਹਿਸਾਬ ਨਾਲ ਜ਼ਿਆਦਾ ਵਧੀਆ, ਕਿਉਂ ਸ਼ੇਪ ਥੋੜ੍ਹੀ ਜਿਹੀ ਰੋਇਲ ਜਿਹੀ ਲੱਗਦੀ ਹੈ ਮੈਂ। ਸੋ ਇਹ ਸੀਗੀ ਵੀਡੀਓ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।